ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਗਰੇੜ ਵਲੌਗ 'ਚ। ਤੇ ਆਪਾਂ ਲੈ ਕੇ ਆ ਗਏ ਜਿੱਦਾਂ ਥੰਬਨੇਲ 'ਚ 올ਡ ਸਟੈਂਡਰਡ ਤੇ 올ਡ ਆਪਣੇ ਇਲੈਕਟ੍ਰਿਕ ਦਾ ਸਾਊਂਡ ਕੰਪੈਰੀਜ਼ਨ ਸਾਰਾ ਕੁਝ ਦੱਸਾਂਗੇ, ਕਿਵੇਂ ਸੈੱਟ ਕਰਨਾ, ਕਿਹਦਾ ਵਧੀਆ ਸਾਊਂਡ ਆ। ਦੇਖੋ ਸਟਾਰਟ ਕਰਨ ਲੱਗੇ ਹੋਏ ਆ ਸਾਜ ਜੀ, ਦੇਖੋ ਚੱਲ ਮਾਰ ਕੇ। ਕਾਫੀ ਚਿਰ ਦਾ ਖੜਾ ਵਾ, ਤਾਂ ਹੀ ਇਹਨੂੰ 올ਡ ਦੀ ਡਿਸਐਡਵਾਂਟੇਜ ਆਪਾਂ ਸਾਰਾ ਵੀਡੀਓ ਦੱਸੀ ਆ। ਤੁਸੀਂ ਸਾਰੀਆਂ ਵੀਡੀਓ ਇਹਦੀ ਵੀ ਕੱਲੀ ਚੀਜ਼ ਦੀ ਚੈੱਕ ਕਰ ਸਕਦੇ ਹੋ, ਇਹਦੀ ਵੀ ਪਾ ਦਿੱਤੀ ਹੈ। ਇਕੱਲੇ ਸਾਊਂਡ ਦਾ ਰਹਿ ਗਿਆ ਸੀ, ਉਹ ਹੁਣ ਤੁਸੀਂ ਦੇਖ ਰਹੇ ਹੋ। ਇਸ ਟਾਈਮ ਇਹਨਾਂ ਦੀ ਸੀਰੀਜ਼ ਕੰਪਲੀਟ ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਹੋ ਜਾ ਕੇ। ਬਾਕੀ ਮਿਹਨਤ ਦੇਖੋ ਮੁੰਡੇ ਦੀ, ਆਏ ਕਿਆ ਬਾਤ ਹੈ, ਕਿਆ ਬਾਤ ਹੈ। ਆਇਆ ਤੇ ਆ ਤੁਹਾਨੂੰ ਇੱਕ ਨਵਾਂ ਤਰੀਕਾ ਦੱਸਦੇ ਇਹਨੂੰ ਸਟਾਰਟ ਕਰਨ ਦਾ। ਟੇਢਾ ਜਿਹਾ ਕਰ ਲੈਣਾ ਥੋੜਾ, ਬੈਕ ਜੀ ਮਾਰਦਾ। ਇਹਨੇ ਨਹੀਂ ਹੋਣਾ ਬਾਹਰ ਕੱਢ ਗਿਆ। ਤੇ ਇਹਨੂੰ ਕਾਫੀ ਚਿਰ ਹੋ ਗਿਆ ਖੜੇ ਨੂੰ, ਆਪਾਂ ਬਸ ਇੱਕ ਵਾਰੀ ਸਟਾਰਟ ਕੀਤਾ ਸੀ 2 ਮਹੀਨਿਆਂ ਬਾਅਦ, ਤੇ 2 ਹਫ਼ਤੇ ਫੇਰ ਹੋ ਗਏ ਆ ਖੜੇ ਨੂੰ। ਇਹਨੂੰ ਕੰਮ ਔਖਾ ਹੀ ਆ, ਸਟਾਰਟ ਔਖਾ ਹੀ ਹੋ ਰਿਹਾ ਕਿਉਂਕਿ ਕਾਫੀ ਚਿਰ ਹੋ ਜਾਂਦਾ ਨਾ ਖੜਿਆਂ ਨੂੰ, ਤਾਂ ਕਰਕੇ। ਹੁਣ ਵੀਰੇ ਜਿਵੇਂ ਆਪਣਾ ਬਲੌਗ ਆਪਾਂ ਮੋਡੀਫਾਈ ਕਰਦੇ ਆ ਵੀ 올ਡ ਮਾਡਲ ਜੇ ਸਟਾਰਟ ਨਾ ਹੋਵੇ ਫਿਰ ਕਿੱਦਾਂ ਸਟਾਰਟ ਕਰੀਏ, ਹਨਾ। ਆਹ ਬਣਾਉਂਦੇ ਆ ਆਵਾਜ਼ ਦੀ ਆਪਾਂ ਬਾਅਦ ਚ ਬਣਾਵਾਂਗੇ। ਆ ਜਾ ਇੱਧਰ ਨੂੰ। ਲੋ ਵੀ ਉਸਤਾਦ ਬੰਦੇ ਆ ਚੁੱਕੇ ਆ। ਲਓ ਨੇ ਯਾਰ, ਸਬਸਕ੍ਰਾਈਬ ਜ਼ਰੂਰ ਕਰੋ ਬਈ। ਤੇ ਜਿਵੇਂ ਸਟਾਰਟ ਨਾ ਹੋਵੇ ਨਾ, ਪਹਿਲਾਂ ਤਾਂ ਇਹਦਾ ਤੇਲ ਚੈੱਕ ਕਰੋ ਵੀ ਇੱਥੇ ਤੇਲ ਆਉਂਦਾ ਕਿ ਨਹੀਂ। ਥੋੜਾ ਜਿਹਾ ਔਖਾ ਨਿਕਲੂਗਾ ਵੈਸੇ ਤਾਂ। ਇਹ ਪਹਿਲਾਂ ਲੋਕ ਜਿਹਾ ਲੱਗਿਆ ਹੁੰਦਾ, ਤੇ ਲੋਕ ਨੂੰ ਤੁਸੀਂ ਖੋਲਣਾ ਨਹੀਂ ਭਾਵੇਂ ਪਿੱਛੇ ਨੂੰ ਕਰ ਦੇਣਾ। ਤੇ ਚਲੋ ਜੇ ਤੁਹਾਡੇ ਕੋਲ ਪੇਚਕਸ ਹੋਵੇ ਫਿਰ ਤਾਂ ਜ਼ਿਆਦਾ ਵਧੀਆ। ਸਾਡੇ ਕੋਲ ਚਾਬੀ ਆ, ਅਸੀਂ ਚਾਬੀ ਨੂੰ ਇੱਕ ਪਾਸੇ ਵੜ ਦਈਦਾ। ਕੱਟਦੀ ਇਹਨੂੰ ਨਾ ਮੈਂ ਬੰਦ ਕਰਤੀ ਸੀ। ਆਹ ਦੇਖੋ ਜੀ, ਚਾਬੀ ਨਾਲ ਮਿੰਟ ਲੱਗਿਆ। ਤੇ ਹੈਗਾ ਕਰਦੇ ਬੰਦ। ਤੇਲ ਦਾ ਮਾੜਾ ਹਾਲ ਹੀ ਆ ਵੈਸੇ ਤਾਂ। ਤੇਲ ਹੀ ਦੂਜਾ ਵਾ, ਮਗਰੈਲ ਬਣਿਆ ਪਿਆ ਤੇਲ ਦਾ ਹੀ। ਤੇਲ ਨਵਾਂ ਪਾਣਾ ਪੈਣ ਵਾਲਾ ਹੋਵੇ ਨਾ। ਦੇਖੀਏ ਤੇਲ ਹੈਗਾ ਵੀ ਆ, ਤੇਲ ਹੈਗਾ ਬਈ, ਹੈਗਾ ਤੇਲ ਹੈਗਾ ਜੀ। ਇੱਕ ਤੇਲ ਪੂਰਾ ਹੈਗਾ। ਦੂਜਾ ਮਤਲਬ ਜਿਹੜਾ ਹੁੰਦਾ ਨਾ ਜਾਰ ਵਾਲਾ ਤੇਲ, ਆ ਦੇ ਹੱਥ ਦੇ ਯਾਰ ਲੱਗ ਗਈ ਯਾਰ। ਤੇ ਇਹਦੇ ਤੇਲ ਸਹੀ ਪਾਉਂਗੇ ਤਾਂ ਵੀ ਸਟਾਰਟਿੰਗ ਦੇ ਵਧੀਆ ਚਾਂਸ ਨੇ। ਤੇ ਕਰਕੇ ਦੇਖਾ ਸਟਾਰਟ ਲਾਈਨ ਚਾਬੀ। ਖੜ ਜਾ। ਤੇ ਉਹ ਕਾ ਦੱਬਦੇ ਉਹ। ਚੱਲ ਮਾਰ ਕੇ ਚੱਲ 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 ਮਾਰ ਬਾ ਹੋ ਗਿਆ ਚੱਲ। ਹਾਂ ਚੱਲ। ਨਹੀਂ ਹੋਏ, ਔਖਾ ਕੰਮ ਆ ਇਹਦਾ। ਚਲੋ ਜੀ, ਹੁਣ ਆਪਾਂ ਨੂੰ ਬਹਿਣਾ ਹੀ ਪੈਣਾ ਉੱਤੇ ਫਿਰ। ਤੇਲ ਦੂਜਾ ਯਾਰ, ਇਹ ਚ ਤੇਲ ਨਵਾਂ ਪਾਉਣਾ ਪੈਣਾ। ਐਂ ਕਰ ਹੋਏ ਤਾਂ ਛੱਡ, ਲਾ ਦੇ ਇਹਨੂੰ ਸਾਈਡ ਤੇ, ਲਾ ਦੇ। ਤੇ ਬਾਈ ਦਿੱਕਤ ਹੋ ਗਈ ਆ, ਇਹ ਸਟਾਰਟ ਨਹੀਂ ਹੋ ਰਿਹਾ ਨਾ। ਤੇ ਇਦਾਂ ਦੀ ਚੱਕਰ ਨਹੀਂ, ਸਾਡੇ ਤੋਂ ਹੁੰਦਾ ਨਹੀਂ। ਕੀਤੇ ਤਾਂ ਬਹੁਤ ਵੱਡੇ ਸਟਾਰਟ ਆ, ਪਰ ਹੁਣ ਜਿਹੜੇ ਇਹਦਾ ਥੋੜਾ ਤੇਲ ਹੀ ਜ਼ਾਰ ਵਾਲਾ ਨਾ, ਕੀ ਇੱਕ ਗੇੜ ਕਲੀਨ ਕਰਨਾ ਪੈਣਾ ਆਪਾਂ ਨੂੰ। ਕਾਫੀ ਚਿਰ ਦਾ ਖੜਾ। ਤੇ ਇਹਦਾ ਵੈਸੇ ਸਾਊਂਡ ਤੁਹਾਨੂੰ ਸੁਣਾਇਆ ਹੋਇਆ, ਉਹ ਵੀਡੀਓ ਆਪਾਂ ਐਡ ਆਨ ਕਰ ਦਾਂਗੇ। ਆਪਾਂ ਤੁਹਾਨੂੰ ਸਟੈਂਡਰਡ ਦਾ ਸਾਊਂਡ ਸੁਣਾ ਦਿੰਦੇ ਆ, ਉਹ ਤੋਂ ਬਾਅਦ ਇਲੈਕਟ੍ਰਿਕ ਦੀ ਵੀਡੀਓ ਲਾ ਦੂੰਗਾ ਮੈਂ। ਤੇ 2 ਕੁ ਵਾਰ ਮਾਰ ਕੇ ਦੇਖ ਲੈ, ਜੇ ਤਾਂ ਹੁੰਦਾ ਠੀਕ ਆ, ਨਹੀਂ ਔਖਾ ਕੰਮ। ਬਸ ਰਹਿਣ ਹੀ ਦੇ, ਇਹ ਨਹੀਂ ਹੋਣਾ। ਤੇ ਚਲੋ ਰਹਿਣ ਦਿਓ, ਆਪਾਂ ਇਹਦਾ ਤੁਹਾਨੂੰ ਸਾਊਂਡ ਸੁਣਾਉਂਦੇ ਆ। ਪਹਿਲਾਂ ਨੋਰਮਲ ਸਾਊਂਡ ਸੁਣਾ ਦੇ ਇਹਦਾ। ਇਹ ਜਮਾ ਸਟਾਕ ਆ, ਬੁਲਟ ਕੁਝ ਨਹੀਂ ਕੀਤਾ ਹੋਇਆ। ਇਹਦਾ ਬੈਂਡ ਪਾਈਪ ਓਰੀਜਨਲ ਲੱਗਿਆ ਹੋਇਆ। ਤੇ ਵੀਰੇ ਸਟਾਰਟ ਕਰਨ ਤੋਂ ਪਹਿਲਾਂ ਇਹਦੀ ਜਿਹੜੀ ਵਿਚਾਲੇ ਵਾਲੀ ਐਂਪ ਮੀਟਰ ਆ, ਇਹਨੂੰ ਕਰਨਾ ਆਪਾਂ ਵਿਚਾਲੇ। ਦੇਖੋ ਇਹ ਪਹਿਲਾਂ ਇਹ ਦੱਬਿਆ, ਹਾਂ ਖਾਲੀ ਕਿੱਕ ਮਾਰੀ, ਮਾੜੀ ਦੀ ਕਿੱਕ ਮਾਰ ਕੇ ਵਿਚਾਲੇ ਆ ਗਿਆ, ਉਹ ਆ ਗਿਆ ਵਿਚਾਲੇ। ਹੁਣ ਕਿੱਕ ਮਾਰੋ, ਹੋ ਜਾ ਬਾਬੇ।
ਓਏ ਸਾਲੇ ਕਿਤੇ ਦੋ ਹੀ ਇਕੱਠੇ ਤਾਂ ਨਹੀਂ ਹੋ ਗਏ ਵੀ ਨਾ ਤੂੰ ਹੋਣਾ ਨਾ ਮੈਂ ਹੋਣਾ ਭਰਾ ਨੇ ਦੋਈ ਕਰਤਾ ਦਵਾਂਗੇ ਫਿਰ ਸਟਾਰਟ ਕਹਿ ਚਾਬੀ ਲੱਗੀ ਹੋਈ ਆ ਤੇ ਇਹਦੀ ਯਾਰ ਚੌਕੀ ਲਾਉਣੀ ਚੱਲ ਚੱਕ ਤੇ ਇਹਦੀ ਇਹ ਜਿਹੜੀ ਆ ਸਟਾਕ ਆ ਸਾਰਾ ਆਵਾਜ਼ ਸਾਰੀ ਮਤਲਬ ਕੋਈ ਮੋਡੀਫਾਈ ਨਹੀਂ ਕੀਤੀ ਹੋਈ ਕੀਤੀ ਹੋਈ ਹੈਗੀ ਥੋੜੀ ਜੀ ਸਲੋ ਕੀਤੀ ਆ ਬਸ ਉਹ ਵੀ ਉੱਤੋਂ ਉਹਦਾ ਨਾਰਮਲ ਬੰਦਾ ਵੀ ਕਰ ਲੈਂਦਾ ਵਾ ਤੇ ਇਹਦੀ ਆਵਾਜ਼ ਆ ਚੱਲਦੇ ਦੀ ਤੇ ਤੁਹਾਨੂੰ ਚੱਲਦੇ ਦੀ ਸੁਣਾ ਦਿੰਦੇ ਆ ਆਵਾਜ਼ ਗੇਅਰ ਵੀ ਦਿਖਾਉਂਦਾ ਗੇਅਰ ਪਹਿਲਾਂ ਉੱਪਰ ਨੂੰ ਇੱਕ ਵਾਰ ਨੂੰ ਤਾਂ ਨਜ਼ਾਰਾ ਜਿਹਾ ਤਾਂ ਲਿਆ ਦਿੰਦਾ ਵਾ ਆਪਣਾ ਇਹ ਬੁਲਟ ਹੁਣ ਆਪਾਂ ਇੱਕ ਨਵੀਂ ਚੀਜ਼ ਚੈੱਕ ਕਰਦੇ ਆਂ ਚੌਥੇ ਗੇਅਰ ਤੇ ਜਾ ਕੇ ਦੇਖਦੇ ਆਂ ਚੱਲ ਚੱਕਿਆ ਜਾਊ ਔਖਾ ਚੱਲ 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 ਇਹਦੀ ਆਵਾਜ਼ ਤੁਸੀਂ ਸੁਣ ਲਈ ਆ ਤੇ ਇਲੈਕਟਰੇ ਦੀ ਹੁਣ ਮੈਂ ਤੁਹਾਨੂੰ ਕਲਿੱਪ ਲਾ ਦਿੰਦਾ ਤੁਸੀਂ ਇਲੈਕਟਰੇ ਦੀ ਸੁਣ ਲਓ ਇਲੈਕਟਰਾ ਵੈਸੇ ਕੀਤਾ ਹੋਇਆ ਸਟਾਰਟ ਆਪਣਾ ਤੇ ਅੱਜ ਹੋਇਆ ਨਹੀਂ ਹੈਗਾ ਚਲੋ ਕਿਸਮਤ ਆ ਤੇ ਇਹਦੀ ਸੁਣਾ ਦਿੱਤੀ ਆ ਇਲੈਕਟਰੇ ਦੀ ਹੁਣ ਕਲਿੱਪ ਲਾਉਣ ਲੱਗਾ ਸੁਣੋ ਟੋਟਲ ਇਹਦੇ ਮਿਲ ਜਾਂਦੇ ਆ ਤੇ ਹਾਂਜੀ ਇਲੈਕਟਰੇ ਦੀ ਸੁਣ ਲਈ ਆ ਤੇ ਇਹਦੀ ਸੁਣ ਲਈ ਆ ਪਹਿਲਾਂ ਤਾਂ ਕਮੈਂਟ ਕਰਕੇ ਦੱਸੋ ਕਿਹਦੀ ਉਹਦੀ ਥੋੜੀ ਜਿਹੀ ਹੋਈ ਉਹ ਆ ਬੈਂਡ ਉਹਦਾ ਤੇ ਸਲਾਂਸਰ ਚੇਂਜ ਆ ਇਹਦਾ ਬੈਂਡ ਨਹੀਂ ਚੇਂਜ ਇਹ ਕੰਪਨੀ ਫਿਟਡ ਹੀ ਆ ਸਲਾਂਸਰ ਇਹਦਾ ਚੇਂਜ ਆ ਤਾਂ ਕਰਕੇ ਥੋੜਾ ਡਿਫਰੈਂਸ ਹੋਇਆ ਸੁਣੋ ਆਵਾਜ਼ ਕੀ ਬਾਤ ਹੈ ਬੰਦ ਹੀ ਕਰਤਾ ਲਓ ਮਣ ਕੇ ਗਣਾਉਂਦਾ ਵਾ ਬੁਲਟ ਤੇ ਬਾਕੀ ਤੁਹਾਨੂੰ ਜੇ ਸੈਟਿੰਗ ਵਾਲਾ ਤੁਹਾਨੂੰ ਵੀਡੀਓ ਚਾਹੀਦੀ ਆ ਤੁਸੀਂ ਕਮੈਂਟ ਕਰ ਦਿਓ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹਦੀ ਪੁਆਇੰਟ ਸੈਟਿੰਗ ਕਿਵੇਂ ਹੁੰਦੀ ਆ ਤੇ ਇਹਨੂੰ ਫੁੱਲੀ ਰਿਟਾਇਰ ਕਾਰਬੋਰੇਟਰ ਪੁਆਇੰਟ ਜਾਂ ਕਿ ਮੈਗਨੇਟ ਤੋਂ ਕਿਵੇਂ ਵੀ ਜੇ ਸਾਰਾ ਕਿਤੇ ਫੁੱਲੀ ਰਿਟਾਇਰ ਕਿਵੇਂ ਕਰ ਸਕਦੇ ਹੋ ਤੁਹਾਨੂੰ ਉਹਦੀ ਵੀ ਵੀਡੀਓ ਪਾ ਦਾਂਗੇ ਤੇ ਇਹਦੀ ਵੀ ਪਾ ਦਾਂਗੇ ਇਹ ਬਤੰਦਰ ਅੱਜ ਮੰਨਿਆ ਨਹੀਂ ਹੈਗਾ ਮੂਡ ਨਹੀਂ ਸੀ ਇਹਦਾ ਤਾਂ ਕਰਕੇ ਸਟਾਰਟ ਨਹੀਂ ਹੋਇਆ ਮਿਲਦੇ ਆ ਅਗਲੇ ਵਲੌਗ 'ਚ ਕਰਦੇ ਆ ਇਸ ਵਲੌਗ ਨੂੰ ਐਂਡ ਤੇ ਉਹ ਬੰਦੇ ਦਾ ਜ਼ੋਰ ਲੱਗ ਗਿਆ ਸਬਸਕ੍ਰਾਈਬ ਜ਼ਰੂਰ ਕਰਿਓ ਹਾਂ ਸਬਸਕ੍ਰਾਈਬ ਕਰ ਦਿਓ ਕਮੈਂਟ ਕਰ ਦਿਓ ਮਿਲਦੇ ਆ ਅਗਲੇ ਵਲੌਗ 'ਚ ਸਤਿ ਸ਼੍ਰੀ ਅਕਾਲ